ਗੁੰਗਰਬ ਲੇਖ ਗੈਲਰੀ ਮਸ਼ਕਤ ਜੋ ਸਰਲ ਤਰੀਕੇ ਬਿਨਾ ਮਸ਼ਕਤ ਕੀਤੇ ਮਿਲ ਜਾਵੇ ਮੁਹੱਬਤ ਨਹੀਂ ਕੋਈ ਚੀਜ਼ ਹੋ ਮਾੜੇ ਦਿਨ ਨਹੀਂ ਰਹਿਣੇ ਕਦੇ ਤਾਂ ਹੋ ਉਜਾਲਾ ਭੁੱਖੇ ਨੰਗਿਆਂ ਦੇ ਵੀ ਨਮੀ ਕਮੀਜ਼ ਹੋ ਬੀਜਾਂ ਚਾਂਦੀ ਉੱਗੇ ਸੋਨਾ ਤੋੜਾਂ ਹੀਰੇ ਦਸ ਮੈਨੂੰ ਕੋਈ ਇਦਾਂ ਦਾ ਬੀਜ ਹੋ ਮੈਂ ਪਾਇਆ ਉਹਨੂੰ ਛੱਡਿਆ ਉਹਨੂੰ ਗਵਾਇਆ ਉਹਨੂੰ ਉਹ ਅੱਜ ਵੀ ਮੈਨੂੰ ਲੱਗਦਾ ਕਿਸੇ ਦੀ ਰੀਜ ਹੋਊ ਉਹਦਾ ਚਿਹਰਾ ਨਿਤ ਬਦਲਿਆ ਰਹਿੰਦਾ ਏ ਚੰਨ ਦੇਖ ਕੇ ਲੱਗਦਾ ਅੱਜ ਜਿਉਂ ਤੀਜ ਹੋਊ ਭਰ ਕੇ ਪੇਟ ਭਖਾਰੀ ਨੂੰ ਕਦੇ ਭੁੱਖ ਨਾ ਲੱਗੇ ਰੱਜੀ ਪੁੱਜੀ ਦਸਖਾਂ ਕਿਸੇ ਦੀ ਨੀਤ ਹੋਊ ਇਧਰ ਕੀ ਤੇ ਉਧਰ ਕੀ ਜੇ ਮਰਨਾ ਹੀ ਏ ਨਰਕ ਸਵਰਗ ਦੀ ਚਿੰਤਾ ਕਿਉਂ ਜੇ ਮਰਨਾ ਹੀ ਏ ਫਿਰ ਇੱਧਰ ਕੀ ਤੇ ਉੱਧਰ ਕੀ ਕੋਈ Hindu ਬਣਨਾ ਚਾਹੁੰਦਾ ਏ ਕੋਈ Muslim ਬਣਨਾ ਚਾਹੁੰਦਾ ਏ ਜੇ ਰੱਬ ਸਮਝ ਨਾ ਆਇਆ ਫਿਰ ਇੱਧਰ ਕੀ ਤੇ ਉੱਧਰ ਕੀ ਇੱਕ ਨਾਲ ਕਰਕੇ ਬੇਈਮਾਨੀ ਦੂਜੇ ਨੂੰ ਦਾਨ ਕਰੇ ਜੇ ਇਨਸਾਨੀਅਤ ਸਮਝ ਨਾ ਆਈ ਫਿਰ ਇੱਧਰ ਕੀ ਤੇ ਉੱਧਰ ਕੀ ਮੈਨੂੰ ਛੱਡਣਾ ਚਾਹੁੰਨਾ ਏ ਕਿਸੇ ਹੋਰ ਦਾ ਬਣਨਾ ਚਾਹੁੰਨਾ ਏ ਜੇ ਇਸ਼ਕ ਚੋਂ ਪਿਆਰ ਸਮਝ ਨਾ ਆਇਆ ਫਿਰ ਇੱਧਰ ਕੀ ਤੇ ਉੱਧਰ ਕੀ ਆਸ਼ਰਮ ਦੀਆਂ ਨੀਹਾਂ ਰੱਖੀਆਂ ਮਾਪੇ ਘਰ ਚੋਂ ਕੱਢੇ ਜੇ ਅਗਲਾ ਦਾ ਘਾਟਾ ਖਾਦਾ ਫਿਰ ਇੱਧਰ ਕੀ ਤੇ ਉੱਧਰ ਕੀ ਮੈਂ ਕੀ ਹਾਂ ਸਿਆਣਾ ਨਹੀਂ ਮੈਂ ਸੁਲਜਿਆ ਹੋਇਆ ਵਾਂ ਔਲਜਿਆ ਨਹੀਂ ਮੈਂ ਗੁਲਜਿਆ ਹੋਇਆ ਵਾਂ ਜੇ ਸੁਲਜਿਆ ਹੁੰਦਾ ਫਿਰ ਗੁਲਜਿਆ ਕਿਉਂ ਹੁੰਦਾ ਜੇ ਗੁਲਜਿਆ ਹੋਇਆ ਵਾ ਟਾਈਮ ਉਤੇ ਸੁੱਲਜਿਆ ਹੋਇਆ ਵਾ ਰਾਤ ਲ ਮੇਰੀ ਇਹ ਰਾਤ ਲ ਮੇਰੀ ਕਦ ਮੁੱਕਣੀ ਮੈਂ ਅਠ ਸਵੇਰੇ ਕੰਮੀ ਲੱਗਣਾ ਏ ਮੜਕਾ ਮੜਕਾ ਹੋਇਆ ਪਿੰਡਾ ਗਰਮੀ ਨਾਲ ਰੱਬਾ ਦੱਸ ਹਵਾਵਾਂ ਨਹੀਂ ਕਦ ਵਗਣਾਈ ਰਾਤ ਦੇ ਵਾਂਗਰ ਜ਼ਿੰਦਗੀ ਵਿੱਚ ਹਨੇਰਾ ਏ ਖੌਰੇ ਚੰਦਰੇ ਲੇਖਾ ਨੇ ਕਦ ਜਗਣਾ ਏ ਆਪਣੇ ਬਣੇ ਸ਼ਰੀਕ ਮਾੜਾ ਕਿਸ ਨੂੰ ਆਖਾਂ ਪਾਟਿਆ ਪੱਲਾ ਮੇਰਾ ਇੱਥੇ ਕਿਹਨੇ ਕੱਜਣਾ ਏ ਮੇਰੇ ਹੱਡਾਂ ਦੀ ਧੂਣੀ ਧੁਖਣੋਂ ਹਟ ਜਾਊਗੀ ਗਿੱਲੇ ਫੂਸ ਦੀ ਅੱਗ ਨੇ ਜਿੱਦਣ ਮੰਗਣਾ ਏ ਖੌਰੇ ਕੌਣ ਕਿਉਂ ਟੂ ਮੇਰੀ ਚਮੜੀ ਨੂੰ ਮੌਤ ਦਾ ਨਗਾਰਾ ਜਿਸ ਦਿਨ ਭਜਣਾ ਏ ਆਜ਼ਾਦੀ ਖੂਨ ਖਰਾਬਾ ਚਾਹੁੰਦੇ ਲੋਕੀ ਮਾੜੇ ਨੂੰ ਨੇ ਢੋਂਦੇ ਲੋਕੀ ਸ਼ਾਹੂਕਾਰ ਨੂੰ ਕਰਨ ਸਲਾਮਾ ਮਜ਼ਦੂਰ ਨੂੰ ਖਾਣ ਨੂੰ ਆਉਂਦੇ ਲੋਕੀ ਜੋਗ ਦਿਖਾ ਕੇ ਪੰਛੀ ਨੂੰ ਪਿੰਜਰੇ ਯਾਲ ਵਿਛਾਉਂਦੇ ਲੋਕੀ ਮੰਦਰ ਮਸਜਿਦ ਢਾਕੇ ਸਾਰੇ ਆਪਣਾ ਧਰਮ ਅਣਾਉਂਦੇ ਲੋਕੀ ਆਰੇ ਫੇਰ ਕੇ ਰੁੱਖਾਂ ਤੇ ਸੁੱਖ ਦਾ ਆਸਾਨੇ ਚਾਹੁੰਦੇ ਲੋਕੀ ਜ਼ਹਿਰਾਂ ਨਾਲ ਉਗਾ ਕੇ ਫਸਲਾਂ ਟਿੱਡਾਂ ਦੇ ਵਿੱਚ ਪਾਉਂਦੇ ਲੋਕੀ ਭਾਰਤ ਪਾਕਿਸਤਾਨ ਬਣਾ ਕੇ ਘਰ ਵਿੱਚ ਵੰਡੀਆਂ ਪਾਉਂਦੇ ਲੋਕੀ ਧੀਆ ਪੁੱਤਰ ਭੇਜ ਅਮਰੀਕਾ ਆਯਾਤੀ ਕਿਹੜੀ ਚਾਹੁੰਦੇ ਲੋਕੀ ਟੋਟੇ ਵੰਗਾ ਦੇ ਕੁਝ ਟੋਟੇ ਲੱਭੇ ਵੰਗਾ ਦੇ ਜੋ ਸੀਗੇ ਵੱਖ-ਵੱਖ ਰੰਗਾਂ ਦੇ ਤੇਰੇ ਸ਼ਹਿਰ ਦੀ ਅਜੂ ਕਹਾਣੀ ਹੈ ਜਿੱਥੇ ਕੰਨਣੀ ਦਿਸਦੇ ਕੰਧਾਂ ਦੇ ਫੁੱਲਾਂ ਵਿੱਚ ਮਿਲਾ ਕੇ ਚੀਨੀ ਨਾਂ ਦੇਤੇ ਗੁਲਕੰਧਾਂ ਦੇ ਲੀੜੇ ਪਾਟੇ ਤਨ ਪਟਿਆ ਘਟ ਗਏ ਫੁਲਕੇ ਡੰਗਾਂ ਦੇ ਰੱਬ ਨੂੰ ਚਿੰਤਾ ਖਾਈ ਜਾਵੇ ਕਿਉਂ ਮੰਗਤੇ ਜੰਮੇ ਰੰਗਾਂ ਦੇ ਵਿਹਤਰ ਤੇ ਬਰਾਬਰ ਇੱਕ ਦੁੱਖ ਨੂੰ ਪੀ ਲੈਣਾ ਹਜ਼ਾਰਾਂ ਜ਼ਹਿਰ ਪੀਣ ਦੇ ਬਰਾਬਰ ਹੁੰਦਾ ਏ ਇੱਕ ਸੱਚ ਨੂੰ ਲਿਖ ਦੇਣਾ ਲੱਖਾਂ ਝੂਠ ਲਿਖਣ ਨਾਲੋਂ ਬਿਹਤਰ ਹੁੰਦਾ ਏ ਮਜਾਲ ਮਜਾਲ ਕਿਸੇ ਦੀ ਕੀ ਚੱਲੀ ਏ ਤਖੜੇ ਪਿੱਛੇ ਜੀ ਚੱਲੀ ਏ ਸੱਪ ਲੰਗੇ ਪੌ ਫਟਿਆਲਿਓ ਕੁੱਟਣ ਦੇ ਨਹੀਂ ਲੀ ਚੱਲੀ ਏ 19 21 ਦਾ ਫਰਕ ਨਹੀਂ ਦਿਸਦਾ ਹੁਣ ਤੇ ਕੱਲੀ ਵੀ ਚੱਲੀ ਏ ਗਰਮ ਦਵਾਂ ਕਾ ਬਾੜੀ ਦੁਨੀਆ ਭੌਂਕੇ ਗੁੱਸਾ ਪੀ ਚੱਲੀ ਐ ਆਪੇ ਖੇੜ ਕੇ ਆਪੇ ਹਾਰੇ ਚਾਲ ਤੈ ਸੱਜਣਾ ਕੀ ਚੱਲੀ ਐ ਵਕਤ ਦੀ ਕੈਸੀ ਚੱਲੀ ਚੱਕੀ ਗੁਣਾ ਵੀ ਵਿਚੇ ਪੀ ਚੱਲੀ ਐ ਪੜਿਆਂ ਲਿਖਿਆਂ ਨਾਲ ਦੱਸੋ ਕੀ ਚੱਲੇ ਅਨਪੜਾ ਨਾਲ ਤੇ ਤੀ ਚੱਲੀ ਐ ਕਲਮ ਟੁੱਟੇ ਦਿਲ ਤੋਂ ਕਲਮ ਬਣੀ ਕਲਮ ਨੇ ਕਿੰਨੇ ਦੁੱਖ ਲਿਖਤੇ ਗਜਲਾਂ ਨਾਵਲ ਤਾਂ ਕਹਾਣੀਆਂ ਕਿੰਨੇ ਤੀ ਪੁੱਤ ਲਿਖਤੇ ਕੁਦਰਤ ਪੁੱਬਾਂ ਮਾਰ ਕੇ ਰੋਂਦੀ ਬਿਨਾ ਟਾਣਿਓ ਵਿਲਕ ਦੇ ਰੁੱਖ ਲਿਖਤੇ ਰੋਟੀ ਦੀ ਤਾਂ ਆਪਣੇ ਹੱਥੀ ਯਹਰਾਂ ਖਾਂਦੇ ਮਨੁੱਖ ਲਿਖਤੇ ਬੰਦੇ ਤਰਸਣ ਟੁੱਕੜ ਨੂੰ ਬੰਦੇ ਨੂੰ ਤਰਸ ਦੇ ਟੱਕ ਲਿਖਤੇ ਬੱਚਿਆਂ ਤੋਂ ਬਿਨ ਜਿੰਦਗੀ ਕਾਦੀ ਔਲਾਦ ਤੋਂ ਸਖਣੇ ਕੋਖ ਲਿਖਤੇ ਮਮਤਾ ਸੜਕ ਤੇ ਰੁਲਦੀ ਲਿਖਤੀ ਨਕਮੇ ਧੀਆਂ ਪੁੱਤਾਂ ਲਿਖਤੇ ਸਤਜੁਗ ਦੀਆਂ ਲਿਖੀਆਂ ਗੱਲਾਂ ਕਲਯੁਗ ਦੇ ਕਈ ਸੁਖ ਲਿਖਤੇ ਸਮੁੰਦਰ ਛੱਲਾ ਮਾਰਦਾ ਲਿਖਤਾ ਪਾਣੀਆਂ ਖਾਲੀ ਬੁੱਕ ਲਿਖਤੇ ਕੁਝ ਅਕਰੇ ਉਂਝ ਛੰਦ ਲਿਖੇ ਨੇ ਕੁਝ ਸਿੱਧੇ ਸੁਲਝੇ ਤੱਕ ਲਿਖਤੇ ਥੱਗਾਂ ਚੋਰਾਂ ਬਾਰੇ ਲਿਖਦਾ ਕਈ ਯੋਧੇ ਕਰਕੇ ਮੁੱਖ ਲਿਖਦੇ ਰੋਟੀ ਤੋਂ ਵੱਧ ਪੈਸੇ ਦੇ ਇਨਸਾਨ ਨੂੰ ਲੱਗੇ ਭੁੱਖ ਲਿਖਦੇ ਸਰਕਾਰ ਦੀ ਤੋਖਾ ਲਿਖੀ ਸੱਚ ਵੀ ਸੋਹਾਂ ਚੱਕ ਲਿਖਦੇ ਚੰਨ ਤਾਰਿਆਂ ਬਾਰੇ ਲਿਖਿਆ ਕੁਦਰਤ ਨੂੰ ਕਿੰਨੇ ਦੁੱਖ ਲੱਗਦੇ ਸ਼ਾਹੂ ਕਾਰ ਕਹਾਉਨੇਓ ਜੇ ਸ਼ਾਹੂ ਕਾਰ ਕਹੌਣੇ ਹੋ ਫਿਰ ਕਾਤੋਂ ਰੋਲਾ ਪਾਉਨੇ ਹੋ ਜੇ ਆਪਣੇ ਅੱਗ ਨਹੀਂ ਮੱਚਦੀ ਤੁਹਾਡੇ ਸਾਡੀ ਕਿਉਂ ਬੁਝਾਉਨੇ ਹੋ 1 ਰੁਪਿਆ ਦੇ ਨਹੀਂ ਹੁੰਦਾ ਉੰਜ ਨੋਟਾਂ ਨਾਲ ਨਹਾਉਨੇ ਹੋ ਫਟਿਆ ਕੁਰਤਾ ਦੇਖ ਕੇ ਸਾਡਾ ਅਨੱਕ ਜਿਹਾ ਕਿਉਂ ਚੜਾਉਨੇ ਹੋ ਮਾਂ ਬੋਲੀ ਤਾਂ ਬੋਲ ਨਹੀਂ ਹੁੰਦੀ ਅੰਗਰੇਜ਼ੀ ਬੋਲਣਾ ਚਾਹੁੰਨੇ ਹੋ ਯਾਰੀ ਬਾਰੇ ਪਤਾ ਨਹੀਂ ਜੇ ਪੱਗਾ ਕਿਉਂ ਵਟਾਉਨੇ ਹੋ ਗਰੀਬਾਂ ਦੇ ਹੱਕ ਮਾਰ ਕੇ ਸਾਰੇ ਰਾਜੇ ਬਣਨਾ ਚਾਹੁੰਨੇ ਹੋ ਮੰਦੇ ਦਾ ਤੁਸੀਂ ਖੂਨ ਨਹੀਂ ਲਗਦੇ ਕਿਹੜੇ ਪਸ਼ੂਆਂ ਵਿੱਚ ਆਉਨੇ ਹੋ ਗੁੰਗਾ ਰੱਬ ਵੇਖੀ ਜਾਂਦਾ ਵੇਖੀ ਜਾਂਦਾ ਕੁਝ ਨਹੀਂ ਕਹਿੰਦਾ ਅੱਜ ਪਤਾ ਲੱਗਾ ਰੱਬ ਤੇ ਗੁੰਗਾ ਏ ਝੁੱਗੀਆਂ ਵਾਲੇ ਕਿੱਧਰ ਜਾਵਣ ਬੱਦਲੀ ਆਣ ਵਰੀ ਬਾਲਣ ਸਾਰਾ ਗਿੱਲਾ ਹੋਇਆ ਬੱਚੇ ਜਾਣ ਠਰੀ ਚੁੱਲ੍ਹੇ ਵੀ ਸਭ ਖੁਰਗੇ ਨੇ ਕੱਪੜੇ ਭਜ ਗਏ ਪਾਟੇ ਛਿੱਟੇ ਆਟੇ ਦੇ ਵਿੱਚ ਪਾਣੀ ਵੜਿਆ ਬਣ ਗਿਆ ਝੌਂਕੜੀ ਅੱਖਾਂ ਵਿੱਚੋਂ ਹੰਝੂ ਵਹਿੰਦੇ ਜਾਂ ਕਣੀਆਂ ਦਾ ਪਾਣੀ ਹੈ ਕਦੇ ਕਦੇ ਤਾਂ ਓਹ ਲੱਗਦਾ ਜਾਂ ਅੱਖ ਤੇਣੀ ਤੇਰੀ ਵੀ ਕਾਣੀ ਹੈ ਸਦੀਆਂ ਤੱਕ ਨਹੀਂ ਮੜਨੀ ਕੁੱਲੀ ਅੱਖ ਨੂੰ ਤਾਂ ਲੱਗਿਆ ਡੂੰਘਾ ਏ ਵੇਖੀ ਜਾਂਦਾ ਵੇਖੀ ਜਾਂਦਾ ਕੁਝ ਨਹੀਂ ਕਹਿੰਦਾ ਅੱਜ ਪਤਾ ਲੱਗਾ ਰੱਬ ਤੇ ਗੁੰਗਾ ਏ ਕੋਰਸੀ ਪਿੱਛੇ ਹੋਈ ਲੜਾਈ ਜਿੱਤ ਗਿਆ ਇੱਕ ਬੰਦਾ ਗਰੀਬਾਂ ਦੇ ਹੱਕ ਸਾਰੇ ਖਾ ਗਿਆ ਰੰਗ ਬਰੰਗਾ ਝੰਡਾ ਜਿੰਨਾ ਪਿੱਛੇ ਲੋਕੀ ਲੜਦੇ ਉਹ ਨਹੀਂ ਸਾਡੇ ਘਰਾਂ 'ਚ ਵੱੜਦੇ ਸਾਡਾ ਤਨ ਹਡਾਉਂਦੇ ਨੇ ਉਹ ਸਾਨੂੰ ਕਰਕੇ ਨੰਗਾ ਹੱਕ ਤਾਂ ਸਾਡੇ ਕੀ ਦੇਣੇ ਸੀ ਨਾ ਹੀ ਦਿੱਤਾ ਰੂੰਗਾਏ ਵੇਖੀ ਜਾਂਦਾ ਵੇਖੀ ਜਾਂਦਾ ਕੁਝ ਨਹੀਂ ਕਹਿੰਦਾ ਅੱਜ ਪਤਾ ਲੱਗਾ ਰੱਬ ਤੇ ਗੁੰਗਾਏ ਠੇਕੇ ਥਾਂ ਥਾਂ ਖੁੱਲ ਗਏ ਨੇ ਲਾਇਬ੍ਰੇਰੀਆਂ ਘਟ ਗਈਆਂ ਸਕੂਲ ਨੇ ਚੋਂਦੇ ਅੱਜ ਵੀ ਬਹੁਤੇ ਸਿਵਿਆਂ ਵਿੱਚ ਟੁਕੜੀਆਂ ਲੱਗ ਗਈਆਂ ਨਸ਼ਾ ਥਾਂ ਥਾਂ ਮਿਲਦਾ ਉਤੋਂ ਸਸਤਾ ਕਰ ਦਿੱਤਾ ਕਿਤਾਬਾਂ ਹੋ ਗਈਆਂ ਮਹਿੰਗੀਆਂ ਕਰੀਬ ਨੇ ਬਸਤਾ ਤਰ ਦਿੱਤਾ ਬੱਚੇ ਫੋਨ ਦੇ ਹੋਏ ਸ਼ਿਕਾਰ ਅੱਧਾ ਇੰਡੀਆ ਤੁਰ ਗਿਆ ਵਾਰ ਮਸਲਾ ਤਾਂ ਬਈ ਡੂੰਘਾ ਏ ਵੇਖੀ ਜਾਂਦਾ ਵੇਖੀ ਜਾਂਦਾ ਕੁਝ ਨਹੀਂ ਕਹਿੰਦਾ ਅੱਜ ਪਤਾ ਲੱਗਾ ਰੱਬ ਤੇ ਗੁੰਗਾਏ ਪਾਸ਼ ਦੇ ਵਰਗਾ ਕਦੇ ਕਦੇ ਮੇਰਾ ਦਿਲ ਕਹਿੰਦਾ ਤੂੰ ਪਾਸ਼ ਦੇ ਵਰਗਾ ਬਣਨਾ ਏ ਕਦੇ ਕਦੇ ਮੇਰਾ ਦਿਲ ਕਹਿੰਦਾ ਤੂੰ ਰਾਖ ਦੇ ਵਰਗਾ ਬਣਨਾ ਏ ਕੋਈ ਕਹਿੰਦਾ ਤੂੰ ਤਲਾਸ਼ ਖੁਦ ਚੋਂ ਖੁਦ ਨੂੰ ਹੀ ਕੋਈ ਕਹਿੰਦਾ ਤੂੰ ਆਪਣੇ ਬਾਪ ਦੇ ਵਰਗਾ ਬਣਨਾ ਏ ਰੂਹ ਕਹਿੰਦੀ ਤੂੰ ਪੁੰਨ ਕਮਾਉਣੇ ਦੁਨੀਆ ਤੇ ਬੁੱਧ ਕਹਿੰਦਾ ਤੂੰ ਪਾਪ ਦੇ ਵਰਗਾ ਬਣਨਾ ਹੈ ਗੁੰਗਾ ਬਣ ਕੇ ਰਹਿਣ ਨੂੰ ਦਿਲ ਕਰੇ ਚੁਸਤ ਚਲਾਕਾਂ ਚ ਜਮੀਰ ਕਹਿੰਦਾ ਤੂੰ ਬਲਾਪ ਦੇ ਵਰਗਾ ਬਣਨਾ ਹੈ ਗੁਨਾਹਗਾਰ ਮੈਂ ਗੁਨਾਹਗਾਰ ਹਾਂ ਆਪਣੇ ਆਪ ਦਾ ਮੈਂ ਰੀਝਾਂ ਆਪਣੇ ਹੱਥੀ ਮਾਰੀਆਂ ਨੇ ਕੋਈ ਦਿਓ ਥਾਪੜ ਆਣ ਮੈਨੂੰ ਮੈਂ ਕਿਸਮਤ ਦੀਆਂ ਲਕੀਰਾਂ ਆਪਣੇ ਹੱਥੀ ਸਾੜੀਆਂ ਨੇ ਰੱਬ ਨੇ ਮੌਕਾ ਦਿੱਤਾ ਮੈਨੂੰ ਲਿਖਣ ਲਈ ਮੈਂ ਲਿਖਣਾ ਹੋ ਸਕਿਆ ਤਕਦੀਰਾਂ ਆਪਣੇ ਹੱਥੀ ਉਜਾੜੀਆਂ ਨੇ ਇਹ ਨਹੀਂ ਹੋ ਸਕਦਾ ਇੱਥੇ ਸਭ ਕੁਝ ਹੋ ਸਕਦਾ ਏ ਪਰ ਮੈਨੂੰ ਪਿਆਰ ਨਹੀਂ ਹੋ ਸਕਦਾ ਮੈਂ ਬੇਵਫਾ ਹੋ ਸਕਦਾ ਹਾਂ ਪਰ ਗਦਾਰ ਨਹੀਂ ਹੋ ਸਕਦਾ ਇੱਥੇ ਧਰਮਾਂ ਪਿੱਛੇ ਦੰਗੇ ਹੋ ਜਾਂਦੇ ਨੇ ਪਰ ਕਿਸੇ ਗਰੀਬ ਦਾ ਸਤਕਾਰ ਨਹੀਂ ਹੋ ਸਕਦਾ ਪੱਗਾਂ ਲਾ ਕੇ ਸਿਰ ਤੋਂ ਦਿੱਤੀਆਂ ਚੁੰਨੀਆਂ ਨੂੰ ਇਹ ਸੱਚ ਹੈ ਇੱਜ਼ਤਾਂ ਲੁੱਟਣ ਵਾਲਾ ਸਰਦਾਰ ਨਹੀਂ ਹੋ ਸਕਦਾ ਮੇਰੇ ਘਰ ਕ੍ਰਾਂਤੀ ਯੁੱਗ ਦੀ ਬੂਟੇ ਲਾਏ ਆਜ਼ਾਦੀ ਦੇ ਮੈਨੂੰ ਫਾਂਸੀ ਹੋ ਸਕਦੀ ਹੈ ਪਰ ਵਕਾਰ ਨਹੀਂ ਹੋ ਸਕਦਾ ਇਸ਼ਕ ਕਮਾਉਣ ਦਾ ਜਿੰਨਾ ਮੌਕਾ ਲੈਣਾ ਲੈ ਲਿਓ ਸੱਜਣਾ ਜੀ ਪਰ ਇੱਕ ਗੱਲ ਆਖਾਂ ਦਿਲ ਤੋੜਨ ਦਾ ਅਧਿਕਾਰ ਨਹੀਂ ਹੋ ਸਕਦਾ ਝੂਠ ਮੂਠ ਦੀਆਂ ਪੰਡਾਂ ਨਾ ਤੇ ਹੀ ਕਿੰਨੀਆਂ ਛੱਪਦੀਆਂ ਨੇ ਸੱਚੀਆਂ ਅਖਬਾਰਾਂ ਲਿਖਣ ਵਾਲਾ ਅਖਬਾਰ ਨਹੀਂ ਹੋ ਸਕਦਾ ਧਰਮਾ ਪਿੱਛੇ ਜੰਗਾ ਸ਼ਰਮਾਂ ਪਿੱਛੇ ਅੱਜ ਵੀ ਜੰਗਾਂ ਹੁੰਦੀਆਂ ਨੇ ਟੋਟੇ ਟੋਟੇ ਅੱਜ ਵੀ ਪੰਗਾ ਆਉਂਦੀਆਂ ਨੇ ਮੂੰਹ ਤੇ ਪਰਦਾ ਲਾ ਕੇ ਘੁੰਮਣਾ ਚੰਗੀ ਗੱਲ ਨਹੀਂ ਮੰਨਿਆ ਭਾਵੇਂ ਸ਼ਰਮਾਂ ਪੰਗਾ ਹੁੰਦੀਆਂ ਨੇ ਤੈਨੂੰ ਵੇਖ ਕੇ ਖੰਗਣਾ ਮੇਰੀ ਫਿਦਰਤ ਨਹੀਂ ਮੌਸਮ ਹੋਵੇ ਸਿਆਲ ਦਾ ਤਾਂ ਖੰਗਾਂ ਹੁੰਦੀਆਂ ਨੇ ਓਨੇ ਪੰਛੀ ਨਹੀਂਓ ਹੁੰਦੇ ਬਸੰਤ ਪੰਚਮੀ ਨੂੰ ਜਿੰਨੀਆਂ ਅੰਬਰ ਵਿੱਚ ਪਤੰਗਾਂ ਹੁੰਦੀਆਂ ਨੇ ਬਿਨ ਪੀਤੇ ਜਿਹੜਾ ਸੁਰਤ ਪਲੋਂਦਾ ਦੁਨੀਆ ਦੀ ਇਸ਼ਕ ਦੇ ਵਿੱਚ ਵੀ ਸੱਜਣਾ ਪੰਗਾ ਆਉਂਦਿਆ ਨੇ ਆਟੇ ਦਾ ਬੁੱਕ ਤੇਰੇ ਪਿੱਛੋਂ ਕਿੰਨਾ ਤਪਦਾ ਸੂਰਜ ਨੂੰ ਤੂੰ ਪਚਦੀ ਐ ਫਿਰ ਦਰਦ ਮੇਰੀ ਕਿੱਦਾਂ ਦੀ ਜੋ ਚੰਨ ਨਾਲ ਰਸਦੀ ਐ ਤੇਰੇ ਪਿਆਰ ਨੂੰ ਕਿੰਜ ਲੋਚਾਂ ਫਿਕਰ ਤਾਂ ਮੈਨੂੰ ਟੱਕਦੀ ਐ ਦੇਖੀ ਦਰਦੋ ਖਾਲੀ ਤੂੰ ਨਾ ਮੋੜੀ ਗੱਲ ਤਾਂ ਸਾਰੀ ਆਟੇ ਦੇ ਇੱਕ ਬੁੱਕ ਦੀ ਐ ਮੇਰੀਆਂ ਅੱਖਾਂ ਵਿੱਚ ਜੋ ਆਈ ਲਾਲੀ ਤੇਰੇ ਮੋਕਲੀ ਹੈ ਚੁੰਨੀ ਦਾ ਲੜ ਲਟਕਦਾ ਜਿਸ ਦਾ ਮੈਂ ਚੁੱਕਿਆ ਮੈਂ ਸੁਣਿਆ ਝੂਠੀਆਂ ਉਹ ਕਸਮਾਂ ਚੁੱਕਦੀ ਹੈ ਰਾਤ ਦੀ ਰਾਣੀ ਬਣ ਗਈ ਸੀ ਜੋ ਮੈਨੂੰ ਦੇਖਣ ਲਈ ਮੈਂ ਸੁਣਿਆ ਅੱਜ ਕੱਲ ਮਦਦਾਂ ਉਲੇ ਲੁੱਕਦੀ ਹੈ ਕੀ ਲਿਖਦਾ ਵਾਂ ਕਿਉਂ ਪੁੱਛਦੇ ਹੋ ਮੈਂ ਕੀ ਲਿਖਦਾ ਵਾਂ ਤੁਹਾਨੂੰ ਨਹੀਂ ਦਿਸਦਾ ਮੈਂ ਕੀ ਲਿਖਦਾ ਵਾਂ ਜੋ ਅੱਖਾਂ ਮੂਰੇ ਆਵੇ ਉਹ ਲਿਖਦਾ ਵਾਂ ਜੋ ਤੁਸੀਂ ਨਹੀਂ ਵੇਂਦੇ ਉਹ ਲਿਖਦਾ ਵਾਂ ਲਿਖਦਾ ਰਸ ਨਿਚੋੜ ਕੇ ਪੰਨੇ ਭਾਵੇਂ ਵੀ ਲਿਖਦਾ ਵਾਂ ਕਿਉਂ ਪੁੱਛਦੇ ਹੋ ਮੈਂ ਕੀ ਲਿਖਦਾ ਵਾਂ ਤੁਹਾਨੂੰ ਨਹੀਂ ਦਿਸਦਾ ਮੈਂ ਕੀ ਲਿਖਦਾ ਵਾਂ ਅੰਨਾ ਗੁੰਗਾ ਸੱਚ ਲਿਖਦਾ ਵਾਂ ਮਿੱਧਿਆ ਹੋਇਆ ਕੱਚ ਲਿਖਦਾ ਵਾਂ ਅੱਖਰ ਮੇਰੇ ਅੱਕ ਦੇ ਵਰਗੇ ਕੌੜੇ ਨੇ ਪਰ ਵੀ ਲਿਖਦਾ ਵਾਂ ਕਿਉਂ ਪੁੱਛਦੇ ਹੋ ਮੈਂ ਕੀ ਲਿਖਦਾ ਵਾਂ ਤੁਹਾਨੂੰ ਨਹੀਂ ਦਿਸਦਾ ਮੈਂ ਕੀ ਲਿਖਦਾ ਵਾਂ ਹੱਡ ਵੀ ਨੇ ਵਿੱਚ ਪੈਰਾਂ ਦੇ ਨਿਸ਼ਾਨ ਮਿਲੇ ਗਵਾਹੀ ਦਿੱਤੀ ਰੇਤੇ ਨੇ ਉਹਨੇ ਮੇਰੀ ਮੁਹੱਬਤ ਖਾਤਰ ਹੱਡ ਵੀ ਵੇਚੇ ਨੇ ਕਿਸੇ ਜੁੜੇ ਬਥੇਰੇ ਸਾਡੇ ਨਾਲ ਜਿਹਦੇ ਅਜੇ ਕੋ ਪਿੰਡ ਹੀ ਭਾਵੇਂ ਉਹਦੇ ਸੌਰੇ ਪੇਕੇ ਨੇ ਅੱਜ ਫੇਰ ਕਿਰੰਦੇ ਕੋਲ ਮੈਂ ਦੇਖਿਆ ਲਾਈਨਾਂ ਲੱਗੀਆਂ ਸੀ ਤੇ ਆਸ਼ਕ ਕਹਿੰਦੇ ਯਾਰ ਦੇ ਨੈਣਾ ਵਿੱਚ ਹੀ ਠੇਕੇ ਨੇ ਬਿਨ ਪੁੱਛੇ ਛੱਲਾ ਪਾ ਦਿੰਦਾ ਤਾਂ ਚੰਗਾ ਸੀ ਇੱਕ ਤੋਲਾ ਹੋਰ ਬਤਾ ਦਿੱਤਾ ਉਂਗਲੀ ਦੇ ਮੇਚਨੇ ਪਤੰਗਾ ਆਤਮ ਹੱਤਿਆ ਕਰਨੀ ਸੀ ਕੋਈ ਫੰਦਾ ਮਿਲਿਆ ਨਾ ਜੋ ਮੇਰੇ ਦਿਲ ਨੂੰ ਸਮਝ ਜਾ ਕੇ ਕੋਈ ਬੰਦਾ ਮਿਲਿਆ ਨਾ ਉਹ ਤਾਂ ਮੈਨੂੰ ساری ਜ਼ਿੰਦਗੀ ਮਮਤਾ ਦੇ ਹੀ ਲਾੜ ਲੜਾਉਂਦੀ ਰਹੀ ਪਰ ਜਾਂਦੀ ਬਾਰੀ ਮਾਂ ਮੇਰੀ ਨੂੰ ਮੇਰਾ ਕੰਦਾ ਮਿਲਿਆ ਨਾ ਉੱਪਰੋਂ ਚਿੱਟੇ ਲਿਵਾਸ ਤੇ ਵਿੱਚੋਂ ਜੰਗਾਂ ਲੱਗੀਆਂ ਨੇ ਸੱਚ ਪੁੱਤ ਤੋਂ ਮੈਨੂੰ ਕੋਈ ਦਿਲ ਤੋਂ ਨੰਗਾ ਮਿਲਿਆ ਨਾ ਇਸ ਦੇ ਕਮਨਫ ਹੁਕੇ ਹੋਣ ਇਹ ਦੁਨੀਆ ਦੀਆਂ ਜਵਾਨਾਂ ਨੇ ਇਹੋ ਜਿਹਾ ਇੱਥੇ ਕੋਈ ਸੁੱਖੀ ਪਤੰਗਾ ਮਿਲਿਆ ਨਾ ਫਿਦਰਤ ਤੇਨੂੰ ਰੱਬ ਬਣਾ ਕੇ ਬੇਵਫਾ ਅੱਖਾਂ ਇਦਾਂ ਦੀ ਮੇਰੀ ਫਿਦਰਤ ਨਹੀਂ ਤੂੰ ਜ਼ਹਿਰ ਦੇ ਕੇ ਇੱਕ ਪਿਆਲੇ ਵਿੱਚ ਤਬਦੀਲ ਹੋਈ ਤਾਂ ਮੈਨੂੰ ਹੁੰਦੀ ਤੇਰੇ ਤੋਂ ਨਫ਼ਰਤ ਨਹੀਂ ਮੈਂ ਸਾਰਾ ਦਿਨ ਨਮਾਜ਼ਾਂ ਕਰਾਂ ਤੇਰੇ ਲਈ ਮੈਂ ਤੇਰੇ ਲਈ ਨਬੀ ਜਾਂ ਕੋਈ ਹਜਰਤ ਨਹੀਂ ਜਿੰਨਾਂ ਨਹੋਰਾ ਤੂੰ ਦਿੱਤਾ ਏ ਮੇਰੇ ਲੇਖਾਂ ਨੂੰ ਇੰਨੀ ਨਫ਼ਰਤ ਕਰਦੀ ਮੈਨੂੰ ਕੁਦਰਤ ਨਹੀਂ ਕਾਲੇ ਸੁਰਾਂ ਦੇ ਉੱਪਰ ਦਿਸਦੇ ਕਿੰਜੇ گاਵਾ ਲੇਖ ਕਹਾਂ ਜਨਾਬ ਕੋਈ ਨਸਰਤ ਨਹੀਂ ਓਏ ਲੋਕੋ ਮੇਥੋਂ ਘਰਨਾ ਵੰਡ ਹੋਇਆ ਓਏ ਲੋਕੋ ਤੁਸੀਂ ਭਾਰਤ ਪਾਕਿਸਤਾਨ ਵੰਡ ਲਏ ਇੱਕ ਪਿਆਲਾ ਪਾਣੀ ਦਾ ਮੈਂ ਵੰਡ ਨਹੀਂ ਸਕਦਾ ਓਏ ਲੋਕੋ ਤੁਸੀਂ ਪੰਜ ਦਰਿਆ ਇੱਕ ਦੂਜੇ ਦੀ ਜਾਨ ਵੰਡ ਲਏ ਸਰਮੇ ਦਬਨ ਮੈਂ ਆਪਣਾ ਦੁੱਖ ਤੇ ਦੱਸ ਸਕਣਾ ਵਾ ਤੂੰ ਸੁਣ ਨਹੀਂ ਸਕਣਾ ਦਹਿਲ ਜਾਣਾ ਏ ਸਰਮੇ ਦੇ ਬੰਨ ਰੋਕ ਨਹੀਂ ਸਕਦੇ ਹੰਝੂਆਂ ਨੇ ਲੱਗ ਵਹਿਣ ਜਾਣਾ ਏ ਆਖਰੀ ਦਿਨ ਨੇ ਜ਼ਿੰਦਗੀ ਦੇ ਮੈਨੂੰ ਜਾਣ ਦਿਓ ਰੱਬ ਦਾ ਵਾਸਤਾ ਪੁੱਛੋ ਨਾ ਤੁਸੀਂ ਮੈਂ ਕਿਹੜੇ ਸ਼ਹਿਰ ਜਾਣਾ ਏ ਕੱਲੇ ਆਏ ਸਾਂ ਕੱਲੇ ਜਾਣਾ ਨਾਲ ਤਾ ਮਾਂ ਵੀ ਜਾਂਦੀ ਨਹੀਂਓ ਨਾ ਹੀ ਜਾਵੇ ਪੈਸਾ ਪਿਆਰ ਨਾਲ ਵੈਰ ਜਾਣਾ ਏ ਮੌਤ ਨੇ ਰਸਤੇ ਲੱਖ ਬਣਾਏ ਮੈਂ ਸਭ ਤੋਂ ਅਣਜਾਣ ਜ਼ਹਿਰ ਆਖੇ ਤੈਨੂੰ ਮੈਂ ਲੈ ਚੱਲਾਂ ਲੇਖ ਆਖਣ ਨਦੀਆਂ ਨਹਿਰ ਜਾਣਾ ਏ ਬੰਦੇ ਤੋਂ ਜਾਨਵਰ ਜਾਨਵਰ ਤੋਂ ਸੀ ਬੰਦਾ ਬਣਿਆ ਬੰਦੇ ਤੋਂ ਜਾਨਵਰ ਬਣ ਗਿਆ ਏ ਮਖਮਲ ਬਣਦਾ ਬਣਦਾ ਬੰਦਾ ਮਾੜੀ ਯਾਤਰ ਵਾਂਗੂ ਛਣ ਬਣ ਗਿਆ ਏ ਫਸਲਾਂ ਉੱਤੇ ਛੜਕ ਕੇ ਜ਼ਹਿਰਾ ਮੰਦਾ ਜ਼ਹਿਰ ਬਣ ਗਿਆ ਏ ਜਿੱਥੇ ਸੀ ਕਦੇ ਕੁਦਰਤ ਵਸਦੀ ਕੁਦਰਤ ਉਜਾੜ ਕੇ ਸ਼ਹਿਰ ਬਣ ਗਿਆ ਏ ਪੰਛੀ ਜਾਨਵਰ ਮੁੱਕ ਹੀ ਚੱਲੇ ਮਨ ਜ਼ਹਿਰ ਇੱਕ ਇੱਕ ਕਣ ਗਿਆ ਏ ਕਦੇ ਕੁਦਰਤ ਰੱਬ ਸੀ ਬੰਦੇ ਲਈ ਅੱਜ ਬੰਦਾ ਸਭ ਕੁਝ ਬਣ ਗਿਆ ਏ ਤਮਾਸ਼ਾ ਦਿਲ ਨੂੰ ਲੱਗੀ ਅੱਗ ਤਮਾਸ਼ਾ ਦੇਖਿਆ ਸਭ ਨੇ ਸੇਖੀ ਮੇਰੇ ਪਿੰਡੇ ਦਾ ਪਰ ਸੇਖਿਆ ਸਭ ਨੇ ਮਾੜੇ ਦਿਨਾਂ 'ਚ ਮੇਰੀ ਬੋਲੀ ਲੱਗਦੀ ਰਹੀ ਖਰੀਤਿਆ ਕਿਸੇ ਨਾ ਵੇਚਿਆ ਸਭ ਨੇ ਕਿਸੇ ਰਮਾਲ ਨਾ ਦਿੱਤਾ ਡੰਗਦੇ ਹੰਝੂਆਂ ਨੂੰ ਮੈਨੂੰ ਦੂਰੋਂ ਦੂਰੋਂ ਮੱਥਾ ਟੇਕਿਆ ਸਭ ਨੇ ਬਦਲਾ ਮੰਗਰ ਚੜਕੇ ਆਈ ਗਰੀਬੀ ਮੇਰੇ ਵਿਹੜੇ 'ਚ ਰੱਬ ਵੀ ਹੋਇਆ ਬੇਗਾਨਾ ਇੱਥੇ ਦੇਖਿਆ ਸਭ ਨੇ ਖੂਨ ਖਰਾਬਾ ਇਹ ਖੂਨ ਖਰਾਬਾ ਹੁੰਦਾ ਦੇਖ ਕੇ ਇੰਜ ਲੱਗਦਾ ਜਿਉ ਧਰਮਾਂ ਦੀਆਂ ਹੀ ਚੰਗਾ ਸਭ ਕੁਝ ਖਾ ਗਈਆਂ ਬੰਡੀਆਂ ਪਾਇਆਂ ਮਾਮਾ ਹਿੱਸੇ ਕੁਝ ਨਹੀਂ ਆਇਆ ਸਾਰੇ ਘਰਾਂ ਨੂੰ ਕੁੱਖੋ ਜੰਮੀਆਂ ਔਲਾਤਾਂ ਖਾ ਗਈਆਂ ਦਮ ਕੋਟ ਦਾ ਜ਼ਿੰਮੇਵਾਰੀ ਤੇਰੀ ਜੇ ਮੁੱਕਦੀ ਨਹੀਂ ਤਾਂ ਤੂੰ ਹੀ ਮੁੱਕ ਜਾ ਜਿੰਦ ਮੁੱਕ ਚੱਲੀ ਏ ਤਾਂ ਮੁੱਕ ਜਾਣ ਦੇ ਪਰ ਆਟਾ ਨਾ ਮੁਕਾ ਘਟ ਦਾ ਜੇ ਦਮ ਤੈਨੂੰ ਸਾਹ ਨਹੀਂ ਆਉਂਦਾ ਤਾਂ ਜਾ ਰੁਖਲਾ ਮੰਜ਼ਲ ਦਾ ਰਸਤਾ ਜੇ ਇੱਕ ਬੰਦ ਹੋਇਆ ਤਾਂ ਹੋਰ ਲੱਭਰਾ ਝੂਠ ਬੋਲ ਜਿੰਨਾ ਬੋਲਣਾ ਹੈ ਪਰ ਸੌਹਾ ਤੇ ਨਾ ਖਾ ਜੇ ਛੱਡ ਕੇ ਚੱਲਿਆ ਹੈ ਕੋਈ ਗੱਲ ਨਹੀਂ ਪਰ ਤਸਕੇ ਤਾਂ ਜਾ ਸਾਡੇ دیدار ਵਿੱਚ ਪਹਿਲਾਂ देर ਹੋਈ ਤੈਨੂੰ ਹੋ ਰੇਲਾ ਨੰਗਾ ਜਦੋਂ ਰੱਬ ਸਾਰਿਆਂ ਦਾ ਪੜਨਾ ਸੀ ਬੰਦੇ ਨੇ ਉਹ ਸਮਾਂ ਆ ਗਿਆ ਚਿੱਠੀਆਂ ਤੇਰੇ ਮੇਰੇ ਦਿਲ ਵਿੱਚ ਮੰਡਾਂ 47 ਵਾਂਗੂ ਪੈ ਗਈਆਂ ਅੱਜ ਫੇਰ ਦੁਬਾਰਾ ਪੜੀਆਂ ਮੈਂ ਕੁਝ ਚਿੱਠੀਆਂ ਸੀ ਜੋ ਰਹਿ ਗਈਆਂ ਮੇਰੇ ਕੰਨ ਤਰਸਦੇ ਸੁਣਨੇ ਨੂੰ ਇੱਕੋਲਾਂ ਕਿੱਥੇ ਰਹਿ ਗਈਆਂ ਮੇਰੇ ਦੁੱਖਾਂ ਦੇ ਭਰੇ ਬਨੇਰੇ ਤੇ ਫਿਰ ਯਾਤਾਂ ਆ ਕੇ ਵਹਿ ਗਈਆਂ ਮੈਨੂੰ ਰਸਤੇ ਲੰਮੇ ਲੱਗਦੇ ਨੇ ਤੇ ਮੰਜ਼ਲੇ ਵੀ ਸਭ ਟਹਿ ਗਈਆਂ ਮੇਰੇ ਫੁੱਲਾਂ ਦੇ ਭਰੇ ਬਾਗੀਚੇ 'ਚੋਂ ਰਸ ਮੱਖੀਆਂ ਚੂਸ ਕੇ ਲੈ ਗਈਆਂ ਜਦੋਂ ਵਹਿੰਦੀਆਂ ਨੇ ਤਾਂ ਇੰਜ ਲੱਗਦਾ ਜਿਉਂ ਅੱਖੀਆਂ ਸਭ ਕੁਝ ਸਹਿ ਗਈਆਂ ਮੇਰੇ ਪਿਆਰ ਦੀ ਇੱਕ ਕਹਾਣੀ 'ਚੋਂ ਕਈ ਗੱਜਲਾਂ ਵੜ ਕੇ ਰਹਿ ਗਈਆਂ